ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਹਾਂ। ਇਹ ਆਪਾਂ ਬੱਚਿਆਂ ਦੀ ਕੋਟੀ ਸਵੈਟਰ ਤੇ ਡਿਜ਼ਾਈਨ ਜਿਹੜਾ ਪਾ ਸਕਦੇ ਹਾਂ, ਆਪਣੀ ਕੋਟੀ ਜੈਕਟ ਤੇ ਵੀ ਇਹ ਡਿਜ਼ਾਈਨ ਜਿਹੜਾ ਪਾ ਸਕਦੇ ਹਾਂ। ਇਹ 4 ਸਿਲਾਈਆਂ ਦਾ ਡਿਜ਼ਾਈਨ ਆ, 5 ਫੰਦਿਆਂ 'ਚ ਬਣ ਕੇ ਤਿਆਰ ਹੋਊਗਾ। ਜਦੋਂ ਵੀ ਆਪਾਂ ਸਿਲਾਈ ਤੇ ਫੰਦੇ ਪਾਉਣੇ 5-5 ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾਵਾਂਗੇ, 3 ਫੰਦੇ ਆਪਾਂ ਵੱਧ ਪਾਵਾਂਗੇ ਤਾਂ ਕਿ ਆਪਣਾ ਡਿਜ਼ਾਈਨ ਇੱਕ ਬਰਾਬਰ ਸ਼ੁਰੂ ਹੋਵੇ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਆਪਾਂ ਇਹਨੂੰ ਕਿਵੇਂ ਬਣਾਵਾਂਗੇ। ਇਹ ਉਲਟੀ ਸਿਲਾਈ ਤੋਂ ਆਪਾਂ ਜਿਹੜਾ ਇਹਨੂੰ ਸ਼ੁਰੂ ਕਰਾਂਗੇ। ਆ ਪਹਿਲਾਂ ਪੀਲੇ ਰੰਗ ਨਾਲ ਜਿਹੜਾ ਮੈਂ ਬਣਾਇਆ ਹੋਇਆ ਵਾ ਡਿਜ਼ਾਈਨ, ਹੁਣ ਆ ਮੈਂ ਕਰੀਮ ਰੰਗ ਲਾਉਣ ਲੱਗੀ ਹਾਂ। ਉਲਟੀ ਜਦੋਂ ਵੀ ਆਪਾਂ ਇਹਦੇ 'ਤੇ ਧਾਗਾ ਲਾਉਣਾ ਉਲਟੀ ਸਿਲਾਈ ਤੋਂ ਹੀ ਆਪਾਂ ਜਿਹੜਾ ਧਾਗਾ ਬਦਲਾਂਗੇ। ਧਾਗਾ ਬਦਲ ਕੇ ਮੈਂ ਉਲਟੀ ਸਿਲਾਈ ਪੂਰੀ ਪਲੇਨ ਬਣਾ ਲੈਂਦੀ ਹਾਂ। ਹੁਣ ਆਪਾਂ ਸਿੱਧੀ ਸਿਲਾਈ 'ਤੇ ਆ ਗਏ। ਸਿੱਧੀ ਸਿਲਾਈ 'ਤੇ ਆਪਣਾ ਜਿਹੜਾ ਡਿਜ਼ਾਈਨ ਬਣੂਗਾ, ਪਹਿਲਾ ਫੰਦਾ ਆਪਾਂ ਸਿੱਧਾ ਬਣਾਇਆ, ਇਹ ਪੂਰੇ ਡਿਜ਼ਾਈਨ 'ਚ ਆਪਣਾ ਸਿੱਧਾ ਜਾਊਗਾ। ਇੱਥੋਂ ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਇੱਕ ਫੰਦਾ ਸਿੱਧਾ ਹੁਣ ਕੇ ਇੱਧਰ ਆਪਣੀ ਅੱਧੀ ਡੱਬੀ ਬਣਨੀ, ਇੱਕ ਜਾਲੀ ਬਣੀ ਹੋਈ ਹੈ। ਅੱਗੇ ਧਾਗਾ ਕਰਕੇ ਅਗਲਾ ਫੰਦਾ ਇਸ ਤਰ੍ਹਾਂ ਉਲਟਾ ਕੇ 2 ਫੰਦਿਆਂ ਦਾ ਆਪਾਂ ਇੱਕ ਕਰ ਦਾਂਗੇ। ਇੱਥੇ ਨਾਲ ਹੀ ਆਪਣੀ ਜਾਲੀ ਬਣ ਗਈ, ਨਾਲ 2 ਦਾ 1 ਹੋ ਗਿਆ। ਹੁਣ ਅੱਗੇ 2 ਫੰਦਿਆਂ ਦਾ ਆਪਾਂ ਇੱਕ ਕਰਕੇ ਫਿਰ ਇੱਥੇ ਜਾਲੀ ਪਾਵਾਂਗੇ। ਇਸੇ ਤਰ੍ਹਾਂ ਆਪਾਂ ਜਿਹੜੀ ਪੂਰੀ ਸਿਲਾਈ ਜਿਹੜੀ ਕੰਪਲੀਟ ਕਰਾਂਗੇ। ਅੱਗੇ ਧਾਗਾ ਕਰਕੇ ਇੰਜ 2 ਫੰਦਿਆਂ ਦਾ ਇੱਕ ਫੰਦਾ, ਇੱਧਰੋਂ 2 ਫੰਦਿਆਂ ਦਾ ਆਪਾਂ ਇੱਕ ਫੰਦਾ ਕਰਾਂਗੇ ਇਹਨੂੰ, ਫਿਰ ਧਾਗਾ ਅੱਗੇ ਕਰਕੇ ਇੱਥੇ ਜਾਲੀ ਬਣਾਵਾਂਗੇ। ਪੂਰੀ ਸਿਲਾਈ ਜਿਹੜੀ ਮੈਂ ਇਸ ਤਰੀਕੇ ਕੰਪਲੀਟ ਕਰਦੀ ਹਾਂ। ਜਿਹੜਾ ਆਪਾਂ 2 ਦਾ 1 ਕਰੀ ਜਾਂਦੇ ਉਹੀ ਆਪਣੀ ਜਾਲੀ ਵਾਲੇ ਫੰਦੇ ਵੱਧਦੇ ਜਾਂਦੇ ਆ। ਇਹ ਡਿਜ਼ਾਈਨ ਆਪਾਂ ਇੱਕ ਰੰਗ ਨਾਲ ਵੀ ਬਣਾ ਸਕਦੇ ਹਾਂ। ਲਾਸਟ ਵਾਲਾ ਫੰਦਾ ਆਪਣਾ ਫਿਰ ਸਿੱਧਾ ਆ ਗਿਆ। ਉਲਟੀ ਸਿਲਾਈ ਆਪਾਂ ਫਿਰ ਪੂਰੀ ਉਲਟੀ ਬਣਾਵਾਂਗੇ। ਇਹ ਆਪਣੀ ਤੀਸਰੀ ਸਿਲਾਈ ਹੈ। ਹੁਣ ਆਪਣੀ ਚੌਥੀ ਸਿਲਾਈ ਆ ਜਿਹੜੀ, ਇਹ ਪੂਰੀ ਸਿੱਧੀ ਸਿੱਧੀ ਚੜੂਗੀ ਪਲੇਨ। ਹਰ ਚੌਥੀ ਸਿਲਾਈ ਬਾਅਦ ਆਪਾਂ ਜਿਹੜਾ ਕਲਰ ਆ ਚੇਂਜ ਕਰ ਲਾਂਗੇ। ਹੁਣ ਮੈਂ ਪੂਰੀ ਸਿਲਾਈ ਜਿਹੜੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਦੀ ਹਾਂ। ਹੁਣ ਉਲਟੇ ਪਾਸਿਓਂ ਆਪਾਂ ਜਿਹੜਾ ਦੂਸਰਾ ਕਲਰ ਲਾ ਕੇ ਉਲਟੀ ਸਿਲਾਈ ਪੂਰੀ ਪਲੇਨ ਬਣਾਵਾਂਗੇ। ਆ ਵੇਖੋ ਇਸ ਤਰੀਕੇ।
ਹੁਣ ਵੇਖੋ ਜਿਵੇਂ ਆਪਾਂ ਕਰੀਮ ਰੰਗ ਨਾਲ ਚਾਰ ਸਲਾਈਆਂ ਕੰਪਲੀਟ ਕੀਤੀਆਂ, ਇਵੇਂ ਹੀ ਆਪਾਂ ਪੀਲੇ ਰੰਗ ਨਾਲ ਵੀ 4 ਸਲਾਈਆਂ ਕੰਪਲੀਟ ਕਰ ਲਾਂਗੇ। ਇਹੀ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਵਾਂਗੇ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਿਓ, ਤਾਂ ਕਿ ਇਸ ਤਰ੍ਹਾਂ ਨਵੇਂ-ਨਵੇਂ ਡਿਜ਼ਾਈਨ ਤੁਹਾਨੂੰ ਸਿਖਾਉਂਦੀ ਰਵਾਂ।